ਕਨਾਵ ਅਤੇ ਕੰਨ ਦੇ ਫਲਕ ਸਿਖਰ ਅਤੇ ਕਿਨਾਰਿਆਂ ਬਾਰੇ ਜਾਣਕਾਰੀ ਲਵਾਂਗੇ। ਕਨਾਵ ਕੀ ਹੁੰਦਾ ਹੈ? ਜਿਹਦੀ ਲੰਬਾਈ ਚੌੜਾਈ ਅਤੇ ਉਚਾਈ ਅਲੱਗ ਅਲੱਗ ਹੁੰਦੀ ਹੈ। ਕੰਨ ਕੀ ਹੁੰਦਾ ਹੈ? ਜਿਹਦੀ ਲੰਬਾਈ ਚੌੜਾਈ ਅਤੇ ਉਚਾਈ ਬਰਾਬਰ ਹੁੰਦੀ ਹੈ, ਪਰ ਇਹਨਾਂ ਦੇ ਕੰਨ ਫਲਕ ਸਿਖਰ ਅਤੇ ਕਿਨਾਰੇ ਬਰਾਬਰ ਹੀ ਹੁੰਦੇ ਹਨ। ਫਲਕ ਕੀ ਹੁੰਦਾ? ਜਿਹੜਾ ਆਪਾਂ ਨੂੰ ਇਹਦਾ ਸਾਹਮਣੇ ਫੇਸ ਦਿਖ ਰਿਹਾ ਉਹ ਇਹਦਾ ਫਲਕ ਹੁੰਦਾ ਹੈ। ਫਲਕ ਜੇ ਆਪਾਂ ਗਿਣਦੇ ਹਾਂ ਤਾਂ ਇਹਦੇ ਕਿੰਨੇ ਫਲਕ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਕੋਈ ਸਿਰਾ ਨਹੀਂ ਬਚਿਆ ਆਪਣੇ ਕੋਲ, ਕੋਈ ਫੇਸ ਨਹੀਂ ਦਿਖ ਰਿਹਾ, ਤਾਂ ਇਹਦੇ ਕਿੰਨੇ ਫਲਕ ਹੋ ਗਏ? ਛੇ। ਉਸੇ ਤਰ੍ਹਾਂ ਕੰਨ ਦੇ ਵੀ ਛੇ ਫਲਕ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਿਖਰਾਂ ਦੀ। ਸਿਖਰ ਕੀ ਹੁੰਦੇ ਆ? ਜਿਹੜੇ ਇਹਨਾਂ ਦਾ ਸਿਰ ਹੁੰਦਾ ਆਹ ਸਿਖਰ, ਆਪਾਂ ਕਾਊਂਟ ਕਰਾਂਗੇ ਕਿੰਨੇ ਸਿਖਰ ਹੈ ਇਹਦੇ ਕਨਾਵ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ, ਅੱਠ ਸਿਖਰ ਹੋ ਗਏ। ਉਸੇ ਤਰ੍ਹਾਂ ਕੰਨ ਦੇ ਵੀ ਅੱਠ ਸਿਖਰ ਹੋ ਗਏ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿਨਾਰਿਆਂ ਦੀ। ਕਿਨਾਰੇ ਕੀ ਹੁੰਦੇ? ਜਿੱਥੇ ਦੋਨੋਂ ਫੇਸ ਆਪਸ ਵਿੱਚ ਮਿਲਦੇ ਪਏ ਉਹਨੂੰ ਕਿਨਾਰਾ ਬੋਲਦੇ ਆ। ਦੋ ਜਦੋਂ ਫਲਕ ਆਪਣੇ ਕੋਲ ਮਿਲ ਗਏ ਉਹ ਕੀ ਬਣ ਗਿਆ? ਕਿਨਾਰਾ। ਕਿਨਾਰੇ ਕਾਊਂਟ ਕਰਨ ਲੱਗੇ ਬੇਟੇ, ਇੱਕ, ਦੋ, ਤਿੰਨ, ਚਾਰ। ਚਾਰ ਕਿਨਾਰੇ ਉੱਪਰ ਹੋ ਗਏ, ਉਸੇ ਤਰ੍ਹਾਂ ਚਾਰ ਕਿਨਾਰੇ ਨੀਚੇ ਹੋ ਗਏ। ਠੀਕ ਹੈ, ਫਿਰ ਆ ਚਾਰ ਕਿਨਾਰੇ ਆਪਣੇ ਕੋਲ ਸਾਈਡ 'ਤੇ ਵੀ ਪਏ ਆ, ਇੱਥੇ ਵੀ ਦੋ ਫਲਕ ਆਪਸ ਵਿੱਚ ਮਿਲਦੇ ਪਏ ਆ, ਇੱਕ, ਦੋ, ਤਿੰਨ, ਚਾਰ। ਟੋਟਲ ਕਿੰਨੇ ਕਿਨਾਰੇ ਹੋ ਗਏ ਆਪਣੇ ਕੋਲ? ਬਾਰ੍ਹਾਂ। ਉਸੇ ਤਰ੍ਹਾਂ ਕੰਨ ਦੇ ਵੀ ਬਾਰ੍ਹਾਂ ਕਿਨਾਰੇ ਹੋ ਗਏ। ਹੁਣ ਵਿਦਿਆਰਥੀਓ, ਤੁਸੀਂ ਘਰ ਵਿੱਚ ਆਪਣੇ ਜਿਹੜੀਆਂ ਵਸਤੂ ਹੈ ਉਹਨਾਂ ਵਿੱਚ ਕੰਨ ਅਤੇ ਕਨਾਵ ਲੱਭਣੇ ਆ, ਉਹਨਾਂ ਦੇ ਕਿਨਾਰੇ, ਫਲਕ ਅਤੇ ਸਿਖਰ ਕਾਊਂਟ ਕਰਨੇ। ਥੈਂਕ ਯੂ।